ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰਾ ਹਜ਼ੂਰੀ, ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ, ਆਪਾਂ ਸਮੂਹ ਹੀ ਸੰਗਤਾਂ ਸਤਿਗੁਰੂ ਜੀ ਦੀ ਕਿਰਪਾ ਦੇ ਪਾਤਰ ਬਣ ਰਹੇ ਹਾਂ, ਜੋ ਕਿ ਗੁਰੂ ਸਾਹਿਬ ਜੀ ਦਾ ਹੁਕਮ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਸੱਚੇ ਪਾਤਸ਼ਾਹ ਮਹਾਰਾਜ ਦੇ ਹੁਕਮਾਂ ਅਨੁਸਾਰ ਜੋ ਕਿ ਸਮੂਹ ਸੰਗਤਾਂ ਨਗਰ ਨਿਵਾਸੀ ਪ੍ਰਬੰਧਕ ਜਨਾਂ ਨੇ 3 ਦਿਨ ਦੇ ਇਹ ਗੁਰਮਤਿ ਸਮਾਗਮ ਜਿਹੜੇ ਅਲੀਕੇ ਹੋਏ ਸੀ, ਸੋ ਆਪਾਂ ਸਾਰੀ ਹੀ ਸੰਗਤ ਜਾਣਦੇ ਹਾਂ ਕਿ ਜੋ ਕੱਲ੍ਹ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਬਹੁਤ ਹੀ ਜ਼ਿਆਦਾ ਬਰਸਾਤ ਦਾ ਝੱਖੜ ਝੋਲਾ ਤੂਫਾਨ ਵਾਂਗੂ ਤੂਫਾਨ ਚੜ੍ਹ ਕੇ ਸਾਰਾ ਹੀ ਪ੍ਰੋਗਰਾਮ ਜਿਹੜਾ ਹੈ, ਜਿੰਨਾ ਵੀ ਟੈਂਟ ਵਗੈਰਾ ਹੈ, ਉਹ ਸਾਰਾ ਹੀ ਗਰਾ ਦਿੱਤਾ ਸੀ। ਫਿਰ ਭਾਈ ਸਾਹਿਬ ਹੁਣਾਂ ਨੇ ਕੰਟੈਕਟ ਕੀਤਾ ਕਿ ਅੱਜ ਜਿਹੜਾ ਹੈ ਸਮਾਗਮ ਉਹ ਨਹੀਂ ਹੋਣਾ, ਕਿਉਂਕਿ ਸਾਨੂੰ ਵੀ ਪਤਾ ਲੱਗ ਗਿਆ, ਨਜ਼ਦੀਕ ਹੀ ਰਹਿਣ ਵਾਲੇ ਹਾਂ। ਸੋ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਭਾਈ ਜੋ ਵੀ ਮਹਾਰਾਜ ਜੀ ਦਾ ਹੁਕਮ ਹੈ ਉਹਦੇ ਅਨੁਸਾਰ ਸਾਰਾ ਹੀ ਸੰਸਾਰ ਪ੍ਰਕਿਰਤੀ ਚੱਲਦੀ ਹੈ। ਸੋ ਬਹੁਤ ਹੀ ਚੜ੍ਹਦੀ ਕਲਾ ਦਾ ਜਥਾ, ਜਿਹਨਾਂ ਨੂੰ ਬੇਅੰਤ ਵਾਰੀ ਆਪਾਂ ਬਾਬਾ ਜਗਜੀਤ ਸਿੰਘ ਜੀ ਭੁੰਬਲੇ ਵਾਲੇ, ਜਿਹਨਾਂ ਦੇ ਦਰਸ਼ਨਦਾਰੇ ਹੁੰਦੇ ਹੀ ਰਹਿੰਦੇ ਹਨ, ਕਿਉਂਕਿ ਬੜੇ ਪ੍ਰੇਮੀ ਜਨ ਹਨ, ਜਦ ਵੀ ਸਾਡੇ ਉਸ ਇਲਾਕੇ ਵਿੱਚ ਵਿਚਰਦੇ ਹਨ ਤੇ ਜ਼ਰੂਰ ਹੀ ਫਤਿਹ ਬੁਲਾਉਣ ਵਾਸਤੇ ਗੁਰੂ ਘਰ ਦੇ ਵਿੱਚ ਗੁਰਦੁਆਰਾ ਬਾਬਾ ਜਲਨ ਸਾਹਿਬ ਜੀ ਦੇ ਪਾਵਨ ਅਸਥਾਨਾਂ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੋ ਚਰਨ ਛੋਹ ਪ੍ਰਾਪਤ ਅਸਥਾਨ ਹਨ, ਬਾਬਾ ਜੱਲੋ ਜੀ ਦੇ ਤਪ ਅਸਥਾਨ, ਉੱਥੇ ਹਾਜ਼ਰਾ ਭਰਦੇ ਹਨ। ਸੋ ਆਪਾਂ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੋ ਉਹਨਾਂ ਨੇ ਸਾਖੀ ਆਰੰਭਤਾ ਕੀਤੀ, ਬੜੇ ਹੀ ਪਿਆਰ ਉਤਸ਼ਾਹ ਦੇ ਨਾਲ ਆਪਾਂ ਸਾਰੀਆਂ ਸੰਗਤਾਂ ਨੇ ਸਰਵਣ ਕੀਤੀ ਹੈ। ਸੋ ਗੁਰੂ ਮਹਾਰਾਜ ਜੀ ਦੀ ਕਿਰਪਾ ਹੈ ਜੋ ਕਿ ਸ਼ਹੀਦੀ ਦਿਹਾੜੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੀ ਆਉਣ ਵਾਲੀ 10 ਤਰੀਕ ਨੂੰ ਹੈ, ਸੋਮਵਾਰ ਦੇ ਦਿਨ। ਸੋ ਗੁਰੂ ਪਿਆਰਿਓ, ਆਪਾਂ ਸਾਰੀਆਂ ਹੀ ਸੰਗਤਾਂ ਜਾਣਦੇ ਹਾਂ ਕਿ ਜ਼ਾਲਮ ਸਰਕਾਰਾਂ ਨੇ 1 ਜੂਨ ਤੋਂ ਲੈ ਕਰਕੇ 6 ਜੂਨ ਤੱਕ ਸੱਚਖੰਡ ਭਗਤੀ ਦਾ ਘਰ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਅਟੈਕ ਕਰਕੇ ਹਿੰਦੁਸਤਾਨ ਦੀ ਗੌਰਮੈਂਟ ਨੇ ਤੇ ਔਰ ਤੋਪਾਂ ਦੇ ਨਾਲ ਟੈਂਕਾਂ ਦੇ ਨਾਲ ਜੋ ਉੱਥੇ ਬਹੁਤ ਵੱਡਾ ਹਮਲਾ ਕਰਕੇ ਬਹੁਤ ਹੀ ਜ਼ਿਆਦੀਆਂ ਸਿੱਖ ਸੰਗਤਾਂ ਦੀਆਂ, ਸਿੱਖਾਂ ਸੂਰਮਿਆਂ ਦੀਆਂ ਸ਼ਹੀਦੀਆਂ ਕੀਤੀਆਂ ਹਨ। ਸੋ ਭਾਈ ਸਾਹਿਬ ਜੀ ਨੇ ਬੜੇ ਪਿਆਰ ਦੇ ਨਾਲ ਆਪ ਸੰਗਤਾਂ ਨੂੰ ਸ਼ਹੀਦਾਂ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਹੈ, ਕਿਉਂਕਿ ਜੇ ਆਪਾਂ ਅੱਜ ਸ਼ਹੀਦਾਂ ਦੇ ਇਤਿਹਾਸ ਨੂੰ ਭੁੱਲਦੇ ਹਾਂ ਤੇ ਭਾਈ ਆਉਣ ਵਾਲੀਆਂ ਸਾਡੀਆਂ ਨਸਲਾਂ ਜਿਹੜੀਆਂ ਹਨ ਉਹ ਭੁੱਲਦੀਆਂ ਭੁੱਲ ਜਾਣਗੀਆਂ। ਜੇ ਆਪਾਂ ਇਹਨਾਂ ਗੁਰਮਤਾਂ ਸਮਾਗਮਾਂ ਦੇ ਵਿੱਚ ਗੁਰੂ ਦੀ ਗੱਲ, ਗੁਰੂ ਦੀ ਕਿਰਪਾ ਦੇ ਪਾਤਰ ਬਣ ਕੇ ਸਰਵਣ ਕਰਕੇ ਜਾਂਦੇ ਹਾਂ ਕਿ ਭਾਈ ਸਾਡੇ ਬੱਚੇ ਨਾਲ ਆਣ ਕੇ ਸਰਵਣ ਕਰਦੇ ਹਨ ਕਿ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਸਾਡੇ ਸਿੱਖਾਂ ਨੇ, ਸਾਡਿਆਂ ਵੱਡਿਆਂ ਵਡੇਰਿਆਂ ਨੇ ਗੁਰੂ ਦੀ ਖਾਤਰ ਕੀ ਕੁਝ ਨਹੀਂ ਕੀਤਾ। ਸੋ ਅੱਜ ਤੇ ਸਾਨੂੰ ਥੋੜ੍ਹਾ ਜਿਹਾ ਲਾਲਚ ਮਿਲ ਜਾਵੇ, ਅਸੀਂ ਚੱਟ ਹੀ ਕੇਸ ਵੀ ਕਤਲ ਕਰਾ ਦਿੰਦੇ ਹਾਂ, ਜੋ ਵੀ ਜਿੱਥੇ ਤੱਕ ਵੀ ਸਾਡੇ ਵਿੱਚ ਇੰਨੀ ਗਿਰਾਵਟ ਆ ਗਈ ਹੈ। ਪਰ ਉਹ ਸਿੱਖ ਸੂਰਮੇ ਵੇਖੋ ਜਿਨ੍ਹਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਨੂੰ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਦੇ ਆਪਾਂ
ਰੋਜ਼ਾਨਾ ਅਰਦਾਸੇ ਕਰਦੇ ਹਾਂ। ਸੋ ਗੁਰੂ ਸਾਹਿਬ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜੋ ਮਿਸ਼ਨ ਹਨ ਗੁਰਮਤ ਦੇ ਅਨੁਸਾਰ, ਗੁਰੂ ਨਾਨਕ ਨਾਮ ਲੇਵਾ ਜੋ ਮਿਸ਼ਨ ਹੈ, ਉਹਦੇ ਵਿੱਚੋਂ ਭਾਈ ਥੋੜ੍ਹਾ ਜਿਹਾ ਸਮਾਂ ਆਪ ਸੰਗਤਾਂ ਦੇ ਦਰਸ਼ਨ ਕਰਨੇ ਹਨ। ਗੁਰੂ ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਜੈਸਾ ਬੁਲਾਵੇ ਤੈਸਾ ਨਾਨਕ ਦਾਸ ਬੋਲੇ। ਸੱਚੇ ਪਾਤਸ਼ਾਹ ਮਹਾਰਾਜ ਜੀ ਜੋ ਵੀ ਕਿਰਪਾ ਕਰਨਗੇ, ਆਓ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਾਖੀ ਵਿੱਚੋਂ ਕੁਝ ਆਪਾਂ ਇਤਿਹਾਸ ਦੇ ਸਾਖੀ ਪ੍ਰਮਾਣ ਪੰਨੇ ਜਿਹੜੇ ਉਹ ਸਾਂਝੇ ਕਰੀਏ। ਸੋ ਇਤਿਹਾਸ ਅਨੁਸਾਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਸ ਵੇਲੇ ਪਹਿਲੀ ਉਦਾਸੀ ਦੇ ਅੰਦਰ ਬਨਾਰਸ ਗਏ ਹਨ, ਬਨਾਰਸ ਜਿਸ ਵੇਲੇ ਗਏ ਹਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਬੇਅੰਤ ਸੰਗਤ ਜਾ ਕਰਕੇ ਗੰਗਾ ਜੀ ਦੇ ਦਰਸ਼ਨ ਇਸ਼ਨਾਨ ਕਰਨ ਵਾਸਤੇ ਬਹੁਤ ਲੋਕ ਜੁੜਦੇ ਸਨ। ਉਹਨਾਂ ਲੋਕਾਂ ਦੇ ਵਿੱਚ ਮਨਮਤ ਬਹੁਤ ਵੱਡੀ ਭਰੀ ਗਈ ਸੀ, ਕਿਉਂਕਿ ਜਿੱਥੇ ਵੀ ਜ਼ਿਆਦੀ ਮਨਮਤ ਹੁੰਦੀ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਥੇ ਪਹੁੰਚ ਕਰਕੇ ਉਸ ਮਨਮੁੱਤ ਨੂੰ, ਮਨਮਤ ਨੂੰ ਗੁਰਮਤ ਦੇ ਵਿੱਚ ਜਿਹੜਾ ਉਹ ਤਬਦੀਲ ਕਰ ਦਿੰਦੇ ਸਨ। ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਨੇ ਕੀ ਵੇਖਿਆ ਹੈ ਕਿ ਜੋ ਬਨਾਰਸ ਦਾ ਮੰਦਿਰ ਹੈ ਉਹਦੇ ਅੰਦਰ ਬਹੁਤ ਲੋਕਾਂ ਦੀ ਭੀੜ ਜੁੜੀ ਹੋਈ ਹੈ, ਬਹੁਤ ਦੁਨੀਆ ਇਕੱਤਰ ਹੋਈ ਹੋਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਾਈ ਮਰਦਾਨੇ ਨੂੰ ਕਹਿੰਦੇ ਹਨ, ਮੰਦਿਰ ਤੋਂ ਬਾਹਰ ਹੀ ਰਸਤੇ ਦੇ ਵਿੱਚ ਹੀ ਜੋ ਗੰਗਾ ਜੀ ਦੇ ਇਸ਼ਨਾਨ ਕਰਨ ਵਾਲਾ ਰਸਤਾ ਜਾਂਦਾ ਹੈ ਉਸ ਰਸਤੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਭਾਈ ਮਰਦਾਨਿਆ ਅੰਮ੍ਰਿਤ ਵੇਲਾ ਹੋ ਗਿਆ ਹੈ, ਆਪਾਂ ਕੀਰਤਨ ਕਰੀਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹੁਕਮ, ਭਾਈ ਮਰਦਾਨਾ ਜੀ ਜਿਨ੍ਹਾਂ ਨੇ ਬਹੁਤ ਸਮਾਂ 51-52 ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਰਹਿ ਕਰਕੇ ਇਹ ਸੇਵਾਵਾਂ ਨਿਭਾਈ ਹੈ, ਬਹੁਤ ਵੱਡੀ ਸੇਵਾ ਹੈ। ਸੋ ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਸ ਵੇਲੇ ਸ੍ਰੀ ਆਸਾ ਜੀ ਦੀ ਵਾਰ ਦੇ ਕੀਰਤਨ ਆਰੰਭ ਕੀਤੇ ਹਨ, ਕੀਰਤਨ ਹੋ ਰਹੇ ਹਨ, ਬੜੀਆਂ ਹੀ ਪਿਆਰ ਦੀਆਂ ਧੁਨਾਂ ਚੱਲ ਰਹੀਆਂ ਹਨ, ਕਿਉਂਕਿ ਆਪਾਂ ਇਹ ਸਾਰੇ ਹੀ ਜਾਣਦੇ ਹਾਂ ਕਿ ਜੇ ਸਾਜ ਵਜਾਉਣ ਵਾਲਾ ਸਾਜੀ ਭਾਈ ਮਰਦਾਨਾ ਹੋਵੇ, ਅਲਾਹੀ ਬਾਣੀ ਗਾਉਣ ਵਾਲਾ ਸਤਿਗੁਰੂ ਨਾਨਕ ਹੋਵੇ, ਆਪ ਨਿਰੰਕਾਰ ਹੋਵੇ, ਉੱਥੇ ਆਨੰਦ ਕਿਹੋ ਜਿਹਾ ਵਰਤਦਾ ਹੋਵੇਗਾ। ਸੋ ਸੰਗਤਾਂ ਜਿਸ ਵੇਲੇ ਅੰਮ੍ਰਿਤ ਵੇਲਾ ਹੋਇਆ ਹੈ ਅਤੇ ਗੰਗਾ ਦੇ ਇਸ਼ਨਾਨ ਨੂੰ ਤੁਰ ਪਈਆਂ ਹਨ, ਉੱਧਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਤੇ ਭਾਈ ਮਰਦਾਨਾ ਜੀ ਆਸਾ ਜੀ ਦੀ ਵਾਰ ਦਾ ਕੀਰਤਨ ਕਰ ਰਹੇ ਹਨ। ਬੜੇ ਪਿਆਰ ਦੇ ਵਿੱਚ ਭਿੱਜ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਾਣੀ ਗਾਇਨ ਕਰਦੇ ਹਨ। ਭਾਈ ਮਰਦਾਨਾ ਜੀ ਜਿਹੜੇ ਹਨ ਉਹ ਭਾਈ ਸਾਜ ਵਜਾਉਂਦੇ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਤੇ ਭਾਈ ਮਰਦਾਨਾ ਜੀ, ਇਤਿਹਾਸ ਵਿੱਚ ਇਹ ਵਰਣਨ ਆਉਂਦਾ ਹੈ ਕਿ ਪਿੱਛੇ ਜਦੋਂ ਕੀਰਤਨ ਹੁੰਦਾ ਸੀ ਆਮੋ ਸਾਹਮਣੇ ਬਹਿ ਕੇ ਕੀਰਤਨ ਹੁੰਦਾ ਸੀ, ਕੋਈ ਵੀ ਜਿਸ ਤਰ੍ਹਾਂ ਹੁਣ ਆਪਾਂ ਸਾਈਡ 'ਤੇ ਬਹਿ ਕੇ ਕੀਰਤਨ ਸੁਣਦੇ ਹਾਂ ਜਾਂ ਕਰਦੇ ਹਾਂ, ਇਸ ਤਰ੍ਹਾਂ ਕੀਰਤਨ ਨਹੀਂ ਸੀ ਚੱਲਦਾ, ਆਮੋ ਸਾਹਮਣੇ ਬਹਿ ਕੇ ਕੀਰਤਨ ਚੱਲਦਾ ਸੀ। ਜਿਸ ਵੇਲੇ ਥੋੜ੍ਹਾ ਦਿਨ ਦਾ ਚੜ੍ਹਾਅ ਆਇਆ, ਥੋੜ੍ਹੀ ਲੋਹ ਲੱਗੀ ਹੈ, ਭਾਈ ਮਰਦਾਨਾ ਜੀ ਨੇ ਸਾਜ ਬੰਦ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਭਾਈ ਮਰਦਾਨਿਆ ਅਜੇ ਤਾਂ ਆਸਾ ਜੀ ਦੀ ਵਾਰ ਦਾ ਬੜਾ ਕੀਰਤਨ ਰਹਿੰਦਾ ਹੈ, ਬੜੀ ਬਾਣੀ ਰਹਿੰਦੀ ਹੈ, ਤੂੰ ਪਹਿਲਾਂ ਹੀ ਸਾਜ ਕਿਉਂ ਬੰਦ ਕੀਤਾ ਹੈ? ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਆਪਾਂ ਹਨੇਰੇ ਵਿੱਚ ਆ ਕੇ ਇੱਥੇ ਬੈਠ ਗਏ ਹਾਂ, ਆਪਾਂ ਨਹੀਂ ਵੇਖਿਆ, ਪਰ ਮੇਰਾ ਹੁਣ ਧਿਆਨ ਪਿਆ ਹੈ ਤੁਹਾਡੇ ਪਿਛਲੇ ਬੰਨੇ, ਤੁਹਾਡੇ ਬਿਲਕੁਲ ਨਜ਼ਦੀਕ ਇੱਕ ਕੁੱਕਰ ਮਰਿਆ ਹੈ, ਕੁੱਤਾ ਮਰਿਆ ਹੈ, ਸੜੀਆਂ ਗਲੀਆਂ ਹੱਡੀਆਂ ਹਨ,
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਭਾਈ ਮਰਦਾਨਿਆ, ਜੇ ਸੱਚੀ ਗੱਲ ਹੈ ਤੇ ਇਸ ਮਰੇ ਹੋਏ ਕੁੱਤੇ ਨੂੰ ਕੀਰਤਨ ਸੁਣਾਉਣ ਵਾਸਤੇ ਅੱਜ ਅਸੀਂ ਇੱਥੇ ਆਏ ਹਾਂ। ਭਾਈ ਮਰਦਾਨਾ ਜੀ, ਸੱਤ ਬਚਨ ਵਾਲੇ ਜਿਹੜੇ ਹਨ, ਹੁਕਮ ਮੰਨਿਆ ਹੋਏ ਪ੍ਰਵਾਨ ਤਾਂ ਖਸਮੇ ਕਾ ਮਾਇਲ ਪਾਏ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਹੁਕਮ ਮੰਨਣ ਵਾਲਾ ਭਾਈ ਮਰਦਾਨਾ ਜੀ, ਦੁਬਾਰਾ ਕੀਰਤਨ ਆਰੰਭਤਾ ਹੋਇਆ ਹੈ। ਜਾਣ ਵਾਲੀਆਂ ਸੰਗਤਾਂ, ਕੁਝ ਸੰਗਤਾਂ ਇਸ਼ਨਾਨ ਕਰਕੇ, ਕੁਝ ਇਸ਼ਨਾਨ ਕਰਨ ਜਾਣ ਰਹੀਆਂ ਸੰਗਤਾਂ ਗੁਰੂ ਨਾਨਕ ਤੇ ਭਾਈ ਮਰਦਾਨਾ ਜੀ ਦੇ ਕੋਲ ਬਹੁ ਗਿਣਤੀ ਜੁੜ ਗਈਆਂ ਹਨ। ਕਰਦਿਆਂ ਕਰਦਿਆਂ ਬੇਅੰਤ ਭੀੜ ਜੁੱਟ ਗਈ ਹੈ। ਸੰਗਤਾਂ ਬਹੁਤ ਹੀ ਸਮਾਧੀ ਲੀਨ ਹੋ ਕੇ ਕੀਰਤਨ ਸੁਣ ਰਹੀਆਂ ਹਨ। ਉਹਨੇ ਚਿਰ ਨੂੰ ਕੀ ਵੇਖਦੇ ਹਨ ਕਿ ਬੜੇ ਨਰਸਿੰਘੇ ਵੱਜਦੇ ਆ ਰਹੇ ਹਨ, ਬਹੁਤ ਹੀ ਲੋਹ ਲੱਕਰ ਦੇ ਨਾਲ, ਜੋ ਕਿ ਬਨਾਰਸ ਦੇ ਮੰਦਿਰ ਦਾ ਵੱਡਾ ਪੁਜਾਰੀ ਪੰਡਿਤ ਚਤਰਦਾਸ, ਜਿਹੜਾ ਕਿ ਇਤਿਹਾਸ ਵਿੱਚ ਵਰਣ ਮਹਾਂਪੁਰਸ਼ ਦੱਸਦੇ ਸਨ ਕਿ ਏਡਾ ਕੁ ਵੱਡਾ ਹੰਕਾਰੀ ਸੀ, ਜਦੋਂ ਵੀ ਕਿਸੇ ਨਾਲ ਗਿਆਨ ਚਰਚਾ ਕਰਦਾ ਸੀ ਉਸ ਨੂੰ ਹਰਾ ਕੇ ਤੇ ਉਸ ਦੇ ਗ੍ਰੰਥ ਖੋਹ ਲੈਂਦਾ ਸੀ। ਉਹ ਸਾਰੀ ਦੁਨੀਆਂ ਦੇ ਜਿੰਨੇ ਵੀ ਕੋਈ ਜਾਂਦੇ ਸੀ ਗੰਗਾ ਜੀ ਦੇ ਇਸ਼ਨਾਨ ਕਰਨ, ਉਹਨਾਂ ਦੇ ਕੋਲੋਂ ਸਾਰੇ ਹੀ ਗ੍ਰੰਥ ਖੋਹ ਲੈਂਦਾ ਸੀ ਤੇ ਆਪ ਬੜਾ ਵੱਡਾ ਹੰਕਾਰੀ, ਹੰਕਾਰ ਦੇ ਵਿੱਚ ਬਹੁਤ ਜ਼ਿਆਦਾ ਮਨਮਤ ਦੇ ਵਿੱਚ ਫਸਿਆ ਹੋਇਆ ਸੀ। ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੀਰਤਨ ਕਰ ਰਹੇ ਹਨ, ਸੰਗਤਾਂ ਜੁੜ ਰਹੀਆਂ ਹਨ। ਸੰਗਤਾਂ ਜੁੜੀਆਂ ਵੇਖ ਕੇ ਇਹ ਪੰਡਿਤ ਚਤਰਦਾਸ ਪੁੱਛਦਾ ਹੈ ਨਾਲ ਦੇ ਸਾਥੀਆਂ ਨੂੰ ਕਿ ਭਾਈ ਇਹ ਭੀੜ ਕਿਉਂ ਜੁੱਟੀ ਹੈ। ਉਹਨਾਂ ਦੇ ਵਿੱਚੋਂ ਇੱਕ ਨੇ ਕਹਿ ਦਿੱਤਾ, ਕਲਯੁੱਗ ਦੇ ਅਵਤਾਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਏ ਹਨ ਤੇ ਕੀਰਤਨ ਹੋ ਰਿਹਾ ਹੈ। ਇਹ ਵੀ ਉੱਧਰ ਨੂੰ ਮੁੜਿਆ ਹੈ, ਇਹਨੇ ਵੇਖਿਆ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੀਰਤਨ ਕਰ ਰਹੇ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਜਾ ਕਰਕੇ ਕਹਿਣ ਲੱਗਾ ਕਿ ਤੁਸੀਂ ਮੇਰੀ ਆਗਿਆ ਤੋਂ ਬਿਨਾਂ ਇਹ ਜਿੱਥੇ ਕੀਰਤਨ ਕਰ ਰਹੇ ਹੋ, ਕੀਰਤਨ ਕਰਨ ਦੀ ਜਗ੍ਹਾ ਹੈ, ਇਹ ਉਚਿਤ ਜਗ੍ਹਾ ਹੈ ਕਿ ਇੱਥੇ ਕੀਰਤਨ ਹੋ ਸਕਦਾ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਆਓ ਪੰਡਿਤ ਜੀ, ਬੈਠ ਕੇ ਵਿਚਾਰ ਕਰ ਲੈਂਦੇ ਹਾਂ। ਪਰ ਇਸ ਪੰਡਿਤ ਦਾ ਹੰਕਾਰ ਏਡਾ ਵੱਡਾ ਹੈ, ਬੜੇ ਕੌੜੇ ਬੋਲ ਬੋਲਣੇ ਸ਼ੁਰੂ ਕੀਤੇ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਪੰਡਿਤ ਜੀ, ਜ਼ਿਆਦਾ ਹੰਕਾਰ ਦੀਆਂ ਗੱਲਾਂ ਨਹੀਂ ਕਰਨੀਆਂ, ਬਹੁਤਾ ਜ਼ਿਆਦਾ ਇਹਨਾਂ ਹੰਕਾਰ ਨਹੀਂ ਚੰਗਾ ਹੁੰਦਾ, ਕਿਉਂਕਿ ਬਾਣੀ ਦਾ ਵੀ ਫਰਮਾਨ ਹੈ, ਹਰ ਜੂ ਹੰਕਾਰ ਨਾ ਪਾਵਈ ਵੇਦ ਕੂਕ ਸੁਣਾਏ। ਮਹਾਰਾਜ ਜੀ ਕਹਿੰਦੇ, ਭਾਈ ਜਿਹੜਿਆਂ ਵੇਦਾਂ ਨੂੰ ਤੂੰ ਪੜ੍ਹਦਾ ਗਾਉਂਦਾ ਹੈ ਉਹਨਾਂ ਦੇ ਵਿੱਚ ਤਾਂ ਹੰਕਾਰ ਨੂੰ ਕੋਈ ਜਗ੍ਹਾ ਹੀ ਨਹੀਂ ਦੱਸੀ, ਪਰ ਅੱਜ ਚਤਰਦਾਸ ਪੰਡਿਤ ਆਪਣੀ ਵਿਦਿਆ ਦੇ ਉੱਤੇ ਇੰਨਾ ਕੁ ਹੰਕਾਰੀ ਹੋ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਜਿਸ ਵੇਲੇ ਥੋੜ੍ਹਾ ਜਿਹਾ ਉੱਚਾ ਨੀਵਾਂ ਬੋਲਣ ਲੱਗਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਪੰਡਿਤ ਜੀ, ਜ਼ਿਆਦਾ ਕ੍ਰੋਧ ਦੀਆਂ ਗੱਲਾਂ ਨਹੀਂ ਕਰਨੀਆਂ, ਤੁਸੀਂ ਜਿਹੜੇ ਸ਼ਾਸਤਰ ਦਾ ਬਚਨ ਕਰਨਾ ਹੈ ਉਹ ਦੱਸੋ। ਉਸ ਵੇਲੇ ਪੰਡਿਤ ਹੈਰਾਨ ਹੋਇਆ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ, ਜਿਹੜੇ ਵੀ ਵੇਦ ਦੀਆਂ ਸ਼ਾਸਤਰ ਦੀਆਂ ਤੁਸੀਂ ਗੱਲਾਂ ਸਾਨੂੰ ਸਲੋਕ ਅਰਥ ਪੁੱਛਣੇ ਹਨ, ਉਹ ਅਸੀਂ ਨਹੀਂ, ਇਹ ਮਰਿਆ ਹੋਇਆ ਕੁੱਤਾ ਹੀ ਸੁਣਾਏਗਾ। ਬਹੁਤ ਜ਼ਿਆਦਾ ਕ੍ਰੋਧ ਵਿੱਚ ਆ ਗਿਆ ਕਿ ਮੇਰੀਆਂ ਜੋ ਗੱਲਾਂ ਹਨ ਉਹਨਾਂ ਦਾ ਜਵਾਬ ਕੋਈ ਵਿਦਵਾਨ ਨਹੀਂ ਦੇ ਸਕਦਾ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉੱਚੀ ਕੁਲ ਦਾ ਹੈ, ਸੋਢੀ ਕੁਲ ਦਾ ਹੈ, ਪਰ ਇਹ ਗੱਲ ਕਿੱਡੀ ਹੀਣਤਾ ਵਾਲੀ ਦੱਸ ਰਿਹਾ ਹੈ ਕਿ ਮੁਰਦਾਰ ਮੁਰਦਾ ਜਿਹੜਾ ਕੁੱਤਾ ਗਲਿਆ ਸੜਿਆ ਉਹ ਜਵਾਬ ਦੇਗਾ, ਇਹ ਕਦੀ ਹੋ ਹੀ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਪੰਡਿਤ ਜੀ, ਜ਼ਿਆਦਾ ਹੰਕਾਰ ਨਹੀਂ ਕਰਨਾ ਚਾਹੀਦਾ, ਇੱਦਾਂ ਕਰਦਿਆਂ ਹੋਇਆਂ
ਕੀ ਵੇਖਿਆ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਐਸੀ ਕਿਰਪਾ ਦ੍ਰਿਸ਼ਟੀ ਹੋਈ ਹੈ। ਉਸ ਮਰੇ ਹੋਏ ਕੁੱਤੇ ਦੀ ਰੂਹ ਦੇ ਵਿੱਚੋਂ ਆਵਾਜ਼ ਆਈ ਹੈ ਪੰਡਿਤ ਚਤਰਦਾਸ, ਇਹ ਜਗਤ ਦੇ ਵਾਲੀ ਸਤਿਗੁਰੂ ਨਾਨਕ ਹਨ, ਇਹਨਾਂ ਦੇ ਨਾਲ ਬਹਿਸ ਬਾਜ਼ੀਆਂ ਨਾ ਕਰ, ਮੈਂ ਕੁੱਤੇ ਦੀ ਜੂਨ ਪਿਆ ਹੈ, ਮੈਨੂੰ ਕੁੱਤੇ ਦੀ ਜੂਨ ਦੇ ਵਿੱਚੋਂ ਕੱਢਣ ਵਾਸਤੇ ਆਏ ਹਨ, ਮੈਨੂੰ ਕੱਢ ਲੈਣ ਦੇ, ਮੈਂ ਜੂਨਾਂ ਦੇ ਵਿੱਚ ਭਰਮ ਰਿਹਾ ਹਾਂ। ਪਰ ਪੰਡਿਤ ਚਤਰਦਾਸ ਜਿਹੜਾ ਹੈ ਉਹ ਬਹੁਤ ਹੀ ਹੰਕਾਰੀ ਗੱਲਾਂ ਕਰੀ ਜਾ ਰਿਹਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਐਸੀ ਦ੍ਰਿਸ਼ਟੀ ਮਾਰਦੇ ਹਨ ਉਸ ਗਲੇ ਸੜੇ ਕੁੱਤੇ ਦੀਆਂ ਹੱਡੀਆਂ ਦੇ ਉੱਤੇ, ਕੀ ਵੇਖਦੇ ਹਨ ਕਿ ਉਹ ਗਲਿਆ ਸੜਿਆ ਕੁੱਤਾ ਜਿਹੜਾ ਹੈ ਉਹ ਪੰਡਿਤ ਚਤਰਦਾਸ ਨੂੰ ਕਹਿਣ ਲੱਗਾ ਹੈ ਕਿ ਪੰਡਿਤ ਚਤਰਦਾਸ ਜੀ, ਮੈਂ ਤੇਰਾ ਬਾਬਾ ਪੰਡਿਤ ਗੋਪਾਲ ਦੱਤ ਹਾਂ। ਜਿਸ ਵੇਲੇ ਇਹ ਗੱਲ ਕਹੀ ਪੰਡਿਤ ਦੇ ਥੰਮ ਥਿੜਕ ਗਏ, ਕਿਉਂਕਿ ਸਨਾਤਨ ਧਰਮ ਦੇ ਵਿੱਚ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਜਿਹੜਾ ਜਾ ਕੇ ਬਨਾਰਸ ਵਿੱਚ ਮਰ ਜਾਵੇ ਉਹ ਜੂਨਾਂ ਤੋਂ ਰਹਿਤ ਹੋ ਜਾਂਦਾ ਹੈ। ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੁਝ ਢਹਿੜਾ ਹੋ ਕੇ ਪੰਡਿਤ ਚਤਰਦਾਸ ਕਹਿਣ ਲੱਗਾ ਕਿ ਮਹਾਰਾਜ, ਮੇਰਾ ਦਾਦਾ, ਮੇਰਾ ਬਾਬਾ ਦਾਦਾ ਜੇ ਉਹ ਹੈ, ਇਹ ਕੁੱਤੇ ਦੀ ਜੂਨ ਵਿੱਚ ਕਿਸ ਤਰ੍ਹਾਂ ਆਇਆ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹੀ ਦੱਸ ਦੇਗਾ, ਇਹ ਕੁੱਤੇ ਦੀ ਰੂਹ ਹੀ ਤੈਨੂੰ ਦੱਸ ਦੇਗੀ। ਜਿਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਬਚਨ ਕੀਤਾ ਹੈ ਕੁੱਤੇ ਨੇ, ਕੁੱਤੇ ਦੀ ਰੂਹ ਵਿੱਚੋਂ ਆਵਾਜ਼ ਆਈ ਪੰਡਿਤ ਚਤਰਦਾਸ, ਜੋ ਮੈਂ ਕੁੱਤੇ ਦੀ ਜੂਨ ਨਹੀਂ ਸੀ ਪੈਣਾ, ਇੱਥੇ ਹੀ ਕੋਈ ਮਹਾਂਪੁਰਖ ਦਰਸ਼ਨ ਕਰਨ ਵਾਸਤੇ, ਗੰਗਾ ਜੀ ਦੇ ਇਸ਼ਨਾਨ ਕਰਨ ਵਾਸਤੇ ਆਇਆ ਸੀ। ਜਿਹੜੀ ਤੇਰੀ ਬਿਰਤੀ ਹੈ ਉਹੀ ਮੇਰੀ ਬਿਰਤੀ ਸੀ, ਜਿਹੜੀ ਲੋਭ ਦੀ ਬਿਰਤੀ ਤੇਰੀ ਹੈ ਉਹੀ ਮੇਰੀ ਬਿਰਤੀ ਸੀ, ਕਿਉਂਕਿ ਮੈਂ ਵੀ ਇਹ ਸੋਚਦਾ ਸੀ ਕਿ ਮੇਰੇ ਤੋਂ ਵੱਡਾ ਕੋਈ ਗਿਆਨੀ ਨਹੀਂ। ਜਿਸ ਵੇਲੇ ਉਹ ਮਹਾਂਪੁਰਖ ਗੰਗਾ ਜੀ ਦੇ ਇਸ਼ਨਾਨ ਕਰਨ ਵਾਸਤੇ ਆਇਆ ਸੀ, ਮੈਂ ਉਹਦੇ ਨਾਲ ਗਿਆਨ ਚਰਚਾ ਸ਼ੁਰੂ ਕੀਤੀ ਸੀ, ਪਰ ਉਸ ਮਹਾਂਪੁਰਸ਼ ਨੇ ਆਖਿਆ ਸੀ ਕਿ ਪੰਡਿਤ ਜੀ, ਮੈਂ ਬਿਲਕੁਲ ਵਿਦਿਆ ਤੋਂ ਹੀਣ ਹਾਂ, ਨਪੜ ਹਾਂ। ਤੇ ਪੰਡਿਤ ਚਤਰਦਾਸ ਦਾ ਬਾਬਾ ਕਹਿੰਦਾ ਹੈ ਪੰਡਿਤ ਗੋਪਾਲ ਦੱਤ ਕਿ ਮੈਂ ਉਹਦੇ ਕੋਲੋਂ ਗ੍ਰੰਥ ਵੀ ਖੋਨਾ ਸੀ ਲੋਕਾਂ ਦੇ ਕੋਲੋਂ, ਪਰ ਮੈਂ ਉਹਦੇ ਕੋਲ ਤੇ ਕੋਈ ਗ੍ਰੰਥ ਹੀ ਨਹੀਂ ਸੀ। ਮੈਂ ਉਹਨੂੰ ਆਖਿਆ ਪੰਡਿਤ ਜੀ, ਜੇ ਤੁਸੀਂ ਕੋਈ ਗਿਆਨ ਚਰਚਾ ਨਹੀਂ ਕਰਨ ਜਾਣਦੇ ਕਿ ਇਹ ਲੀੜੇ ਇਹ ਕੱਪੜੇ ਕਿਉਂ ਪਾਏ ਆ, ਕਿਉਂਕਿ ਸਾਡੇ ਬੋਲੇ ਵਿੱਚ ਤੇ ਭਾਈ ਇਹ ਬਾਣਾ ਹੈ, ਪਰ ਸਾਧੂਆਂ ਦੇ ਬੋਲੇ ਵਿੱਚ ਇਹ ਲੀੜੇ ਹਨ, ਇਹ ਕੱਪੜੇ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਐਸੀ ਕਿਰਪਾ ਹੋਈ ਹੈ, ਕੁੱਤੇ ਦੀ ਰੂਹ ਨੇ ਕਿਹਾ ਹੈ ਕਿ ਆਏ ਹੋਏ ਪੰਡਿਤ ਵਿਦਵਾਨ ਆਪਣੀ ਵਿਦਵਾਨ ਦਾ ਵਿਦਤਾ ਦਾ ਮਾਣ ਕਰਦੇ ਹੋਏ ਉਸ ਸੰਤ ਮਹਾਂਪੁਰਸ਼ ਦੀ ਬੜੀ ਮੈਂ ਇਨਸਲਟ ਕੀਤੀ। ਉਹ ਮਹਾਂਪੁਰਖ ਪੁੱਜਿਆ ਹੋਇਆ ਕਹਿਣ ਲੱਗਾ, ਪੰਡਿਤ ਗੋਪਾਲ ਦੱਤ ਜੀ, ਬੜੀ ਤੁਹਾਡੀ ਵਿਦਿਆ ਸੁਣੀ ਸੀ, ਤੁਹਾਡੇ ਕੋਲ ਜਿਹੜੀ ਵਿਦਿਆ ਹੈ ਪਰ ਬਿਰਤੀ ਤੁਹਾਡੀ ਕੁੱਤੇ ਵਾਲੀ ਹੈ, ਬਿਰਤੀ ਤੁਹਾਡੀ ਕੁਤਬਦੀਨ ਵਾਲੀ ਹੈ, ਬਿਰਤੀ ਤੁਹਾਡੀ ਕੁੱਤੇ ਵਾਲੀ ਹੈ, ਕਿਉਂਕਿ ਤੁਸੀਂ ਲੋਕਾਂ ਦੇ ਉੱਤੇ ਰੋਹਬ ਦਾ ਪਾ ਕੇ ਉੱਚੀ ਬੋਲ ਕੇ ਲੋਕਾਂ ਨੂੰ ਡਰਾ ਕੇ ਲੋਕਾਂ ਦੇ ਕੋਲੋਂ ਸਾਰੇ ਵਿਦਵਾਨਾਂ ਦੇ ਕੋਲੋਂ ਗ੍ਰੰਥ ਖੋਹੀ ਜਾਂਦੇ, ਸਾਰੀ ਦੁਨੀਆਂ ਦੇ ਗ੍ਰੰਥ ਇਕੱਠੇ ਕਰ ਲਏ ਹਨ। ਹੁਣ ਉਹ ਪੰਡਿਤ ਜਿਹੜਾ ਚਤਰਦਾਸ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਟਹਿ ਪਿਆ, ਕਹਿੰਦਾ ਮਹਾਰਾਜ ਮੇਰੇ ਕੋਲ ਹੋ ਗਈ ਭੁੱਲ, ਹੁਣ ਕਿਰਪਾ ਕਰੋ ਮੇਰੇ ਇਸ ਬਾਬੇ ਦਾਦੇ ਨੂੰ ਹੁਣ ਕੁੱਤੇ ਦੀ ਜੂਨ ਚੋਂ ਕੱਢੋ, ਜਨਮ ਮਰਨ ਤੋਂ ਰਹਿਤ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਧ ਸੰਗਤ ਜੀ ਜੋ ਸ਼ਬਦ ਉਚਾਰਨ ਕੀਤਾ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਜਿਸ ਨੂੰ ਆਪਾਂ
ਸਹਿਸ ਕਿਰਤੀ ਬੋਲਦੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ 3.5 ਪੱਤਰੇ 7 ਪੰਨੇ ਜਿਹੜੇ ਹੈ ਉਹ ਉਚਾਰਨ ਕੀਤੇ ਸਨ ਪੜ ਪੁਸਤਕ ਸੰਧਿਆ ਬਾਦੰ। ਮਹਾਰਾਜ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਸ ਵੇਲੇ ਸੰਸਕ੍ਰਿਤ ਦੇ 3.5 ਪੱਤਰੇ ਜੋ ਉਚਾਰਨ ਕੀਤੇ ਉਹ ਪੰਡਿਤ ਚਤਰਦਾਸ ਨੇ ਇੱਕ ਕਾਗਜ਼ ਦੇ ਉੱਤੇ ਲਿਖ ਕੇ ਰੱਖ ਲਏ। ਜਿਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ ਪੰਡਿਤ ਜੀ ਤੁਸੀਂ ਇਹ ਜਾਪ ਕਰਨਾ ਹੈ, ਇਹ ਪੜ੍ਹਨਾ ਹੈ। ਪੰਡਿਤ ਚਤਰਦਾਸ ਤੋਂ ਬਾਅਦ ਚੌਥੇ ਥਾਂ ਉਹਦੀ ਪੜ ਪੋਤੇ ਦੀ ਜੋ ਕਿ ਲਾਲ ਚੰਦ ਤੇ ਕਿਸ਼ਨ ਚੰਦ ਦੋਨੇ ਪੜ ਪੋਤੇ ਉਹੀ ਚਿੱਠੀ ਉਹੀ ਕਾਗਜ਼ ਲੈ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਆਏ ਕਿ ਮਹਾਰਾਜ ਆਪ ਵੀ ਉਹ ਜੋਤ ਪੰਜਵੇਂ ਨਾਨਕੋ, ਕਿਰਪਾ ਕਰੋ ਸਾਡੇ ਬਾਬਿਆਂ ਦਾਦਿਆਂ ਤੋਂ ਸਾਡੇ ਘਰ ਦੇ ਵਿੱਚ ਇਸ ਚੀਜ਼ ਦਾ ਜਾਪ ਹੁੰਦਾ ਸੀ ਪਰ ਅਸੀਂ ਵਿਦਿਆ ਤੋਂ ਹੀਣੇ ਹਾਂ, ਸਾਨੂੰ ਪੜ੍ਹਨਾ ਨਹੀਂ ਆਉਂਦਾ, ਕਿਰਪਾ ਕਰੋ ਮਹਾਰਾਜ ਇਹਦਾ ਜਾਪ ਕੀਤਿਆਂ ਅਸੀਂ 84 ਵਿੱਚੋਂ ਸੁੱਟ ਜਾਈਏ। ਸਾਹਿਬ ਸ੍ਰੀ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਸਤਿਗੁਰੂ ਨਾਨਕ ਅੰਮ੍ਰਿਤਸਰ ਦੇ ਵਿੱਚ ਆਏ ਹੋਏ ਉਸ ਕਾਂਸੀ ਦੇ ਪੰਡਿਤਾਂ ਦੋਨਾਂ ਭਰਾਵਾਂ ਨੂੰ ਕਹਿੰਦੇ ਪੰਡਿਤ ਜੀ ਬੈਠ ਜਾਓ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤੁਹਾਨੂੰ ਸੰਸਕ੍ਰਿਤ ਨਹੀਂ ਤੁਹਾਨੂੰ ਸਹਿਸ ਕਿਰਤੀ ਬਖਸ਼ਿਸ਼ ਕੀਤੀ ਹੈ, ਅਸੀਂ ਹੁਣ ਤੁਹਾਨੂੰ ਸੰਸਕ੍ਰਿਤ ਬਖਸ਼ਿਸ਼ ਕਰਦੇ ਹਾਂ। ਜਿੱਥੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਉਹ ਸਲੋਕ ਉਚਾਰਨ ਕੀਤੇ ਹਨ ਕਤੰਚ ਮਾਤਾ ਕਤੰਚ ਪਿਤਾ ਵਾਲੇ, ਜਿਸ ਵੇਲੇ ਉਹ ਸਲੋਕ ਉਚਾਰਨ ਕੀਤੇ ਹਨ ਉਹਨਾਂ ਪੰਡਿਤਾਂ ਦੇ ਮਨ ਨੂੰ ਸ਼ਾਂਤੀ ਆਈ ਹੈ, ਉਹ ਐਸੇ ਪ੍ਰਸੰਨ ਹੋਏ ਹਨ ਤੇ ਧੰਨ ਗੁਰੂ ਨਾਨਕ ਕਰਦੇ ਹੋਏ ਫਿਰ ਦੁਬਾਰਾ ਕਾਂਸ਼ੀ ਨੂੰ ਗਏ ਹਨ। ਅੱਜ ਦੀ ਤਰੀਕ ਵਿੱਚ ਕੋਈ ਵੀ ਆਦਮੀ ਬਨਾਰਸ ਵਿੱਚ ਜਾ ਕੇ ਪੰਡਿਤਾਂ ਨੂੰ ਇਹ ਗੱਲ ਪੁੱਛ ਲਵੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇੱਥੇ ਕੀ ਕੌਤਕ ਵਰਤਾ ਕੇ ਗਏ ਹਨ, ਸਾਧ ਸੰਗਤ ਜੀ ਸੱਚਾ ਪੰਡਿਤ ਪੂਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉਪਮਾ ਔਰ ਵਡਿਆਈ ਔਰ ਆਪਣੇ ਵੱਡਿਆਂ ਵਡੇਰਿਆਂ ਦੀ ਕੀਤੀ ਹੋਈ ਕਰਤੂਤ ਬੜੇ ਸੱਚੇ ਮਨ ਨਾਲ ਸੁਣਾਉਂਦਾ ਹੈ ਕਿਉਂਕਿ ਸੱਚੋਂ ਉਰੇ ਸਭ ਕੋਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਹੜੇ ਹਨ ਜਿੱਥੇ ਵੀ ਕੋਈ ਬਹੁਤਾ ਰੋਗੀ ਹੈ ਉੱਥੇ ਗੁਰੂ ਨਾਨਕ ਸਾਹਿਬ ਜੀ ਜਾ ਕਰਕੇ ਉਸ ਰੋਗੀ ਦਾ ਰੋਗ ਖੰਡਿਤ ਕੀਤਾ ਹੈ। ਸੋ ਆਪ ਸਰਬੱਤ ਸੰਗਤਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਗੁਰਮਤਿ ਸਮਾਗਮਾਂ 'ਚ ਹਾਜ਼ਰੇ ਭਰੇ ਹਨ। ਭਾਈ ਸਾਹਿਬ ਜੀ ਬੜੇ ਹੀ ਲੰਮੇ ਸਮੇਂ ਤੋਂ ਪਿਆਰ ਵਾਲੇ ਹਨ, ਜਦੋਂ ਵੀ ਇਹ ਸਮਾਗਮ ਹੁੰਦਾ ਸੀ ਉਦੋਂ ਹੀ ਯਾਦ ਕਰਦੇ ਹਨ ਅਤੇ ਹਰ ਵਾਰੀ ਇਹ ਕਹਿੰਦੇ ਸਨ ਕਿ ਬਾਬਾ ਜੀ ਜ਼ਰੂਰ ਹੀ 10 ਮਿੰਟ 15 ਮਿੰਟ ਸੰਗਤਾਂ ਦੇ ਦਰਸ਼ਨ ਕਰਨੇ ਹਨ, ਪਰ ਬੇਨਤੀ ਕਰਦੀ ਦੀ ਸੀ ਕਿ ਭਾਈ ਸਾਹਿਬ ਬਾਹਰੋਂ ਆਏ ਜਥਿਆਂ ਦੇ ਆਪਾਂ ਜਿਹੜੇ ਗੁਰਮਤਿ ਵਿਚਾਰ ਹੈ ਉਹ ਸਰਵਣ ਕਰ ਲਈਏ, ਆਪਾਂ ਕੋਈ ਇਸ ਗੱਲ ਦੇ ਵਿੱਚ ਵੱਡੀ ਵਡਿਆਈ ਨਹੀਂ। ਪਰ ਭਾਈ ਸਾਹਿਬ ਹੋਣਾ ਨੇ ਕੱਲ੍ਹ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਪਰ ਕੱਲ੍ਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹੁਕਮ ਹੀ ਵਾਹਿਗੁਰੂ ਦਾ ਹੁਕਮ ਹੀ ਐਸਾ ਵਰਤਿਆ ਕਿ ਬਹੁਤ ਹੀ ਜ਼ਿਆਦਾ ਚੱਕੜ ਝੋਲੇ ਦੇ ਨਾਲ ਸਾਰੇ ਟੈਂਟ ਵਗੈਰਾ ਪੁੱਟੇ ਗਏ। ਤੁਸੀਂ ਵੀ ਸਾਰੀਆਂ ਸੰਗਤਾਂ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ ਕਿਉਂਕਿ ਦੂਰ ਤੇ ਨਹੀਂ ਹੈ। ਸੋ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਤੁਹਾਡੇ ਜੋੜੇ ਝਾੜਨ ਦੀ ਸੇਵਾ ਜਿੰਨਾ ਮਿਲੀ ਹੈ, ਜਿੰਨੇ ਵੀ ਬਚਨ ਕੀਤੇ ਹਨ ਆਪ ਸੰਗਤਾਂ ਨੇ ਆਪ ਜੀ ਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਹਿਰਦੇ ਵਿੱਚ ਵਸਾਉਣ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਤੇ ਨਗਰਾਂ ਦੇ ਵਿੱਚ ਏਕਤਾ ਤਫਾਕ ਪਿਆਰ ਬਖਸ਼ ਕੇ ਇਹੋ ਜਿਹੇ ਗੁਰਮਤਿ ਸਮਾਗਮ ਕਰਨ ਵਾਸਤੇ ਉਤਸ਼ਾਹ ਤੇ ਬਲ ਉਦਮ ਬਖਸ਼ਿਸ਼ ਕਰਨ। ਆਓ ਸਰਬੱਤ ਸੰਗਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਪਾਤਰ ਬਣੀਏ, ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਏ ਫਤਿਹ ਗਜਾਈਏ, ਸਰਬੱਤ ਦਾ ਮੰਗੀਏ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।